ਸ਼ਾਲਾ, ਜੇ ਅਸੀਂ ਸਾਰੇ ਮਨੁੱਖ ਨਾ ਹੋ ਕੇ ਰੁੱਖ ਹੀ ਹੁੰਦੇ ਤਾਂ ਦੁਨੀਆ ਕਿੰਨੀ ਖੂਬਸੂਰਤ ਹੋਣੀ ਸੀ। ਦਰਖਤ ਦੂਜੇ ਦਰਖਤਾਂ ਦੀ ਥਾਂ 'ਤੇ ਕਾਬਜ਼ ਨਹੀਂ ਹੁੰਦੇ। ਦਰਖਤ ਦੂਜੇ ਦਰਖਤਾਂ ਦੀ ਛਾਂ ਨਹੀਂ ਖੋਂਦੇ। ਦਰਖਤ ਦੂਜੇ ਦਰਖਤਾਂ ਦੇ ਫਲ ਵੀ ਨਹੀਂ ਖੋਂਦੇ। ਦਰਖਤ ਦੂਜੇ ਦਰਖਤਾਂ 'ਤੇ ਹਮਲਾ ਨਹੀਂ ਕਰਦੇ। ਦਰਖਤ ਦੂਜੇ ਦਰਖਤਾਂ ਨੂੰ ਗਾਲਾਂ ਵੀ ਨਹੀਂ ਦਿੰਦੇ। ਜੇ ਇੱਕ ਦਰਖਤ ਨੂੰ ਵੱਧ ਫਲ ਲੱਗ ਜਾਣ ਤਾਂ ਦੂਜੇ ਦਰਖਤ ਉਸ ਤੋਂ ਸਾੜਾ ਨਹੀਂ ਰੱਖਦੇ। ਜੇ ਇੱਕ ਦਰਖਤ ਨੂੰ ਘੱਟ ਫਲ ਲੱਗਣ ਤਾਂ ਦੂਜੇ ਦਰਖਤ ਉਹਦਾ ਮਜ਼ਾਕ ਨਹੀਂ ਉਡਾਉਂਦੇ। ਦੀਪ, ਜੇ ਅਸੀਂ ਸਾਰੇ ਮਨੁੱਖ ਨਾ ਹੋ ਕੇ ਰੁੱਖ ਹੀ ਹੁੰਦੇ ਤਾਂ ਦੁਨੀਆ ਬਹੁਤ ਖੂਬਸੂਰਤ ਹੋਣੀ ਸੀ। ਖੂਬਸੂਰਤ ਹੋਣੀ ਸੀ।